ਲੈ ਬਾਈ ਗੁੱਡ ਮਾਰਨਿੰਗ, ਆਪਾਂ ਗਏ ਸੀ ਕੱਲ੍ਹ ਪਟਿਆਲੇ, ਆਪਾਂ ਸਫਾਰੀ ਧੋਤੀ ਅਤੇ ਅੱਜ ਇਹਨੂੰ ਲੱਗਿਆ ਪੇਂਟ ਕਰਨ। ਖੋਲਦੀਆਂ ਨੰਬਰ ਪਲੇਟਾਂ, ਆ ਗਿਆ ਆਪਣੇ ਕੋਲ ਸਪਰੇ, ਆ ਲਿਆ ਆਪਾਂ ਪੇਂਟ, ਅੱਜ ਤਾਂ ਬੰਪਰ ਕਰਾਂਗੇ ਪੇਂਟ। ਚੰਗੀ ਤਰ੍ਹਾਂ ਰਗੜਦਾ, ਮਿੱਟੀ ਲੱਗੀ ਹੋਈ ਹੈ, ਜਮੀ ਹੋਈ ਆ, ਗਿੱਲਾ ਕੱਪੜਾ ਮਾਰੇ ਉੱਤੇ, ਉਹ ਚੱਕ ਲਿਆ ਉੱਥੇ ਪਿਆ ਜਿਹੜਾ, ਹਾਂ ਮੱਝਾ ਉਹ ਤਾਂ ਗਹਿਰਾ ਆਇਆ ਪਿੰਜਰੇ 'ਤੇ ਕੁੱਤਿਆਂ ਦੇ। ਲਿਸ਼ਕਾ ਦਿਆਂਗੇ ਗੱਡੀ ਬਾਬਾ ਜੀ, ਨਵੀਂ ਬਣਾ ਦਿਆਂਗੇ ਬਾਬਾ ਜੀ ਨਵੀਂ। ਕਿਆ ਨਾ ਅਖਬਾਰ ਕਿੱਥੇ ਆਪਣੇ ਕੋਲ, ਸ਼ਾਬਾ ਸ਼ਾਬਾ। ਅਖਬਾਰ ਉੱਧਰ ਹੋਣਾ, ਤਾਇਗਰ ਨਹੀਂ ਹੋਣਾ ਗਾ, ਜਾਂ ਆਪਣੇ ਕੋਲ ਪਏ ਨੇ ਕਾਗਜ਼ ਪੱਤਰ ਜੇ ਵਾਲੇ, ਲਾ ਦਾਂਗੇ ਰਗੜਦੇ ਰਗੜਦੇ ਇੱਥੇ ਰਗੜ, ਬਸ ਹੋਰ ਨਾ ਮਾਰ ਕਿਤੇ ਵੀ। ਹਾਂ ਚੰਗੀ ਤਰ੍ਹਾਂ ਅਤੇ ਆ ਜਿੱਥੇ ਲਾਈਟਾਂ ਆ ਫੋਗ ਲਾਈਟਾਂ ਵਾਲੀ ਜਗ੍ਹਾ ਉਹ ਮਾਰ ਦੇ ਸਾਰੀ ਚੰਗੀ ਤਰ੍ਹਾਂ, ਬਹੁਤ ਬਹੁਤਾ ਗਿੱਲਾ ਨਾ ਕਰੀ, ਬਸ ਪੁੱਟੀ ਦੇ ਨਾ ਵੱਜੇ, ਫਿਰ ਕੱਪੜੇ ਨਾਲ ਰਗੜਨਾ। ਉਧਰੀ ਸਾਈਡ ਵੀ ਕਰਦੇ ਬਹੁਤ ਬੁਰਾ ਹਾਲ ਸੀ ਬਾਈ, ਆ ਪੁੱਟੀ ਜੀ ਭਰਾਈ ਆ ਉਧਰ, ਇੱਕ ਹਫ਼ਤਾ ਹੋ ਗਿਆ ਇਹਨੂੰ ਭਰੀ ਨੂੰ, ਅੱਜ ਕਰਾਂਗੇ ਇਹਨੂੰ ਰੰਗ ਬਰਾਬਰ ਦਾ। ਯਾਰ ਆ ਉੱਤੋਂ ਵੀ ਆਹ ਲਾ ਦੇ ਯਾਰ, ਪੁੱਟੀ ਜੀ ਉਤਰਦੀ ਆ, ਆਹਨੇ ਬਾਂਦਰ ਜਿਹਨੇ ਕਿਤੇ ਹੋਰ ਲਾ ਤੇ, ਉਹ ਰੇਗ ਮਾਰ ਪਿਆ ਆਪਣੇ ਕੋਲ, ਆਹ ਤਾਂ ਮਾਰ ਦਿੰਦੇ ਹੁਣ ਆਪਣੇ ਕੋਲ ਪੇਂਟ ਹੈਗਾ ਤਾਂ ਹੈਗਾ ਸੀ, ਆਪਾਂ ਮਾਰ ਦਿੰਦੇ ਸਪਰੇ ਇੱਕ ਅੱਧੀ ਉੱਤੇ ਲਿਆ, ਹੁਣ ਟੇਪਰ ਟੁੱਪਾ ਲਿਆ ਬਈ, ਲੁਕੋ ਇਹਨੂੰ ਸਾਰਿਆਂ ਨੂੰ। ਡੈਡੀ ਨੂੰ ਫੋਨ ਕਰਦੇ, ਡੈਡੀ ਲੈ ਕੇ ਆਣਗੇ, ਉੱਥੋਂ ਗਏ ਤਾਂ ਹੋਏ ਨੇ, ਗਏ ਹੋਏ ਨੇ। ਹੋਰ ਸਾਰਾ ਆਪਣਾ ਦਿਖਿਆ ਸਕ੍ਰੈਚ ਸਕ੍ਰੂਚ ਅੱਜ ਸਾਰੇ ਗਾਇਬ ਕਰ ਦਿੰਦੇ ਅਸੀਂ। ਹਾਂ ਆਪਣੇ ਟੇਪ ਚੱਕ ਲੈਣਾ, ਵੱਡੀ ਕਿੱਥੇ ਆ, ਕੋਈ ਆਪਣੇ ਕੋਲ ਹੋਰ ਨਹੀਂ ਹੈਗੇ ਯਾਰ ਆਏ ਪੁੱਤਰ ਜੀ। ਪੇਂਟਰ ਆਪਣੇ ਕੋਲ ਆਏ ਗਏ ਸਿੱਖਣੇ ਵੀ, ਦੇਖ ਗੱਡੀਆਂ ਘਰੀ ਸੈੱਟ ਕਰ ਲੈਣੇ, ਜੇ ਗੱਡੀਆਂ ਰੱਖਣ ਦਾ ਸ਼ੌਂਕ ਹੋਵੇ ਨਾ ਫਿਰ ਇੰਨਾ ਕੰਮ ਤਾਂ ਹਾਣਾ ਚਾਹੀਦਾ। ਸਹੀ ਗੱਲ ਹੈ, ਠੀਕ ਲੱਗ ਰਿਹਾ, ਇੱਕ ਕੋਟ ਮਾਰਿਆ ਇਹਦਾ ਸੁੱਕ ਚੁੱਕਾ, ਹੁਣ ਅਸੀਂ ਦੂਜਾ ਮਾਰਾਂਗੇ। ਪੈਂਟਰ ਬਣ ਗਏ ਬਾਬੇ, ਪੇਂਟ ਤਾਂ ਕਰਦਾ ਸੀ ਓਕੇ,
ਠੰਡੇ ਜਾ ਕੇ ਕਲੋਜ਼ ਹੋ ਗਈ ਇੱਥੇ ਗਲਤੀ ਨਾਲ ਵੱਧ ਵੱਜ ਗਿਆ ਉੱਥੇ ਸਾਰਾ ਪਾਣੀ ਵਾਂਗੂ ਧਾਰੀਆਂ ਚੱਲਣ ਲੱਗ ਗਈਆਂ ਕੱਪੜਾ ਮਾਰਿਆ ਜ਼ਰੂਰ ਨਿਕਲ ਗਿਆ ਕਰਾਂਗੇ ਲੋਡ ਹੋ ਗਏ ਕੀ ਤਾਂ ਵਧੀਆ ਹੋ ਗਿਆ ਇਹਦੇ ਕਰਕੇ ਗੰਦ ਪਿਆ ਇਹਦੇ ਕਰਕੇ ਲਓ ਜੀ ਆਪਾਂ ਕਰਤਾ ਪੇਂਟ ਭੇੜਤਾ ਕੰਮ ਕਰਤਾ ਬਰਾਬਰ ਜਮਾਂ ਹੀ ਹਾਂ ਲਓ ਉਹ ਪੇਂਟ ਹੋ ਗਿਆ ਹੁਣ ਬਸ ਆਹ ਲਾਈਟ ਜੀ ਪਵਾਉਣੀ ਆ ਥੱਲੇ ਵਾਲਿਆ ਪਵਾਉਣੇ ਆ ਲਾਈਟਾਂ ਜੀਆਂ ਗੱਡੀ ਆਪਣੀ ਲੋਟ ਅਤੇ ਰਬਿੰਗ ਰੁਬਿੰਗ ਜੀ ਕਰਾ ਕੇ ਸੋਰੀ ਕਰਕੇ ਆਪ ਹੀ ਕਰਾਂਗੇ ਸਭ ਕੁਛ ਫਿਰ ਕੰਮ ਫਤਿਹ ਆ ਅਤੇ ਉਹਨੂੰ ਵੀ ਕਰਾਉਣਾ ਯਾਰ ਇਹਦੀ ਵੀ ਰਬਿੰਗ ਰੁਬਿੰਗ ਜੀ ਕਰਾਵਾਂਗੇ ਵਧੀਆ ਤਰੀਕੇ ਨਾਲ ਲਓ ਬਈ ਅੱਜ ਦਾ ਕੰਮ ਪੂਰਾ ਹੁਣ ਖਾਈਏ ਰੋਟੀ ਚੱਕਰ ਬਾਬੇ ਉਹ